श्रीकाल मासी जी। सत श्रीकाल पुत, आ जा अंदर, आ जा लंघ गया, आ जा पुत अंदर, आ जा आ जा। होर पुत ठीक ठाक सी घर सब? सब ठीक है मासी जी। मासी जी कोई दीना नहीं करे? आ जा पुत अंदर बैठ के गल करते हैं। आ जा पुत, आ जा बैठ, सिमर अपने कमरे च ही है, मैं बुला के ले आनी हूं। बैठ जा मासी। सिमर बाहर जाके मिल ला, तेरा भाई आया। सच्ची मम्मी वीरा आया? किवें खुश होंदी है, बहुती खुश होने की लोड़ नहीं, वीरा ही आया। जदों मेरे रिश्तेदार आते हैं मत्थे वट पा लेंदी है, अंदरों नहीं निकलती, कभी पानी नहीं पूछिया, हुण अपने वीरा है ते मम्मी वीरा आया। मम्मी तुसी कदे नहीं समझ सकते भी मैं क्यों खुश हाँ। नाले मेरी गल सुन लै, मिल जरूर लै उन्हूं, जे को मेरे घर की गल जां मेरे पुत की गल जां मेरी गल अपने भाई नूं दसी है ना, मेरे तो बुरा कोई नहीं, सोच समझ के गल करी। मम्मी तुसी मैनूं कमली समझदे हो, मैं इन्नी भी पागल नहीं हैगी, जिहड़ियां इत्थों दियां परेशानियां वीरे नूं दसूंगी। अच्छा चल ठीक है, बहुती जवान ना लड़ा, मिल ला जाके अपने भाई नूं। भजी भजी जांदी है वीरा आया, देखा तो सही की गल करदे आ, ये गल ना कर दे घर दी। ਵੀਰੇ ਸਤਿ ਸ਼੍ਰੀ ਅਕਾਲ। ਹੋਰ ਭੈਣੇ ਠੀਕ ਹੈ? ਹਾਂਜੀ ਤੁਸੀਂ ਠੀਕ ਹੋ? ਵਧੀਆ ਭੈਣੇ। ਮੰਮੀ ਠੀਕ ਨੇ? ਸਾਰੇ ਠੀਕ ਹੈ, ਤੂੰ ਦੱਸ ਕਿਵੇਂ ਹੈ? ਇੱਥੇ ਵੀ ਸਭ ਵਧੀਆ। ਚੱਲ ਵੀਰੇ ਤੂੰ ਬੈਠ, ਮੈਂ ਪਾਣੀ ਲੈ ਕੇ ਉਹਦੇ ਨਾਲ ਚਾਹ ਬਣਾਉਂਦੀ ਹਾਂ। ਚਾਹ ਪਾਣੀ ਤਾਂ ਬਸ ਭੈਣੇ, ਤੂੰ ਐਂ ਦੱਸ ਅਨਮੋਲ ਕਿੱਥੇ ਆ? ਅੱਜ ਤਾਂ ਉਹਨੂੰ ਛੁੱਟੀ ਸੀ। ਵੀਰੇ ਉਹ ਪਹਿਲਾਂ ਨਾ ਸ਼ਹਿਰ ਗਿਆ ਸੀ ਕੁਝ ਲੈਣ, ਹੁਣ ਕੋਈ ਕੰਮ ਜਿਹਾ ਯਾਦ ਆ ਗਿਆ, ਉਹ ਕਰਨ ਗਏ ਨੇ, ਆ ਜਾਂਦੇ ਨੇ ਥੋੜ੍ਹਾ ਟਾਈਮ ਤੱਕ। ਚਲੋ ਬੈਠੋ, ਮੈਂ ਚਾਹ ਲੈ ਕੇ ਉਹਨੇ ਬਣਾ ਕੇ। ਸਿਮਰ ਪੁੱਤ। ਹਾਂਜੀ। ਲੈ ਇੰਨੇ ਟਾਈਮ ਬਾਅਦ ਤੇਰਾ ਭਾਈ ਆਇਆ, ਨਾ ਪਾਣੀ ਨਾ ਧਾਣੀ ਨਾ ਚਾਹ, ਲੈ ਦੱਸ ਜਾ ਮੇਰੀ ਧੀ, ਆਪਣੇ ਭਾਈ ਵਾਸਤੇ ਪਾਣੀ ਤਾਂ ਲਿਆ ਠੰਡਾ। ਮੰਮੀ ਮੈਂ ਤਾਂ ਹੁਣੀ ਕਹਿ ਕੇ ਹਟੀ ਆ। ਕੋਈ ਨਾ ਮਾਸੀ ਜੀ, ਮੈਂ ਖਾ ਕੇ ਤੁਰਿਆ ਸੀ, ਰੋਟੀ ਘਰੋਂ। ਲੈ ਪੁੱਤ ਫੇਰ ਕੀ ਆ, ਜਾ ਸਿਮਰ ਪੁੱਤ ਚਾਹ ਬਣਾ। ਲੈ ਪੁੱਤ ਤੇਰਾ ਆਪਦਾ ਘਰ ਹੈ, ਕਮਾਲ ਹੋ ਗਏ, ਸਭ ਆਪਣੇ ਘਰੋਂ ਖਾ ਕੇ ਹੀ ਆਉਂਦੇ ਹੁੰਦੇ ਨੇ। ਕੋਈ ਨੀ ਬਣਾ ਲੈ ਪੁੱਤ, ਬਣਾ ਲੈ, ਜਾ ਠੰਡਾ ਲੈ ਆ ਪਹਿਲਾਂ। ਹੋਰ ਮਾਸੀ ਜੀ ਦੱਸੋ ਕਿਵੇਂ ਹੋ ਤੁਸੀਂ? ਬਹੁਤ ਵਧੀਆ ਪੁੱਤ, ਬਸ ਗਿੱਟੇ ਗੁੱਡੇ ਦੁਖਦੇ ਰਹਿੰਦੇ ਆ, ਹੋਰ ਤਾਂ ਵਾਹਿਗੁਰੂ ਦੀ ਕਿਰਪਾ ਆ। ਚਲੋ ਵਧੀਆ ਗੱਲ ਹੈ। ਲੈ ਦੱਸ, ਚਾਹ ਤਾਂ ਮੈਂ ਬਣਾ ਲਾਂ, ਪਰ ਘਰ ਸਿਰਫ ਬਿਸਕੁਟ ਤੇ ਭੁਜੇ ਹੀ ਆ, ਹੋਰ ਕੁਝ ਖਾਣ ਨੂੰ ਹੈ ਹੀ ਨਹੀਂ। ਆਂ ਕਰਦੀਆਂ, ਇਹਨਾਂ ਨੂੰ ਫੋਨ ਕਰਦੀਆਂ, ਕੁਝ ਖਾਣ ਨੂੰ ਲੈ ਆਉਣਗੇ। ਕਿੱਥੇ ਰੱਖ? हेलो हेलो। हां जी किथे हो तुसी? ओ मैं काम आया सी किसे कोल, नाले मम्मी ने तेनु दसया नहीं, मैं आउंदा आउंदा मम्मी नु कह के आया सी। अच्छा ठीक है, कदों आना तुसी हुन, मेनू आए दसो। ओ मेनू टाइम भी लग सकदा ते हो सकदा मैं आ जां, हजे कोई पता नहीं काम च। यार घरे वीरा वीरा आया होया सीगा, कुछ खान नु ले आउंदे। ਉਹ ਕੋਈ ਨਹੀਂ ਦੇਖਦਾ, ਜਦੋਂ ਵੀ ਫ੍ਰੀ ਹੁੰਦਾ ਨਾ ਮੈਂ ਲਿਆਉਣਾ, ਇੱਥੇ ਰੌਲਾ ਜਿਹਾ ਵਾਲਾ ਪਈ ਜਾਂਦਾ ਸੀ। ਮੇਰੀ ਗੱਲ ਤਾਂ ਸੁਣੋ ਯਾਰ, ਚਾਹ ਤਾਂ ਮੈਂ ਹੁਣ ਦੇਣੀ ਆ ਬਣਾ ਕੇ, ਤੁਸੀਂ ਲੇਟ ਪਹਿਲਾਂ ਆ ਜਾਓ ਯਾਰ, ਐਂ ਕਿਉਂ ਕਰਦੇ ਹੋ? ਉਹ ਕੋਈ ਨਾ ਦੇਖਦਾ ਮੈਂ ਫੋਨ ਰੱਖ ਵੀ ਨਾ ਦੇਖ ਲੈਣਾ ਆ ਜਾ। ਇਹਨੇ ਵੀ ਨਾ ਮਾਈ ਪ੍ਰਧਾਨ ਬਣਾ ਰੱਖੀ ਆ, ਮੈਨੂੰ ਤਾਂ ਕਦੇ ਦੱਸ ਕੇ ਨਹੀਂ ਗਏ, ਮਾਂ ਨੂੰ ਪਤਾ ਹੋ ਤਾਂ ਕੀ ਹੋਣਾ। हां अनमोल पुत। मम्मी ओ सिमर दा फोन आया सी मेरे कोल। सिमर दा फोन? हां ते ओ कहंदी टोनी आया ते कुछ खान नु ले आयो, ते मैं ओनु पुछना भुल गया, मैनू तुसी दसो मैं की लेके आवां खान नु। कुछ नहीं लियोना पुत खान नु, अब भुजिया बिस्कुट पिया, वो कड़ा स्पेशल आया। कोई गल नहीं, भुजिए बिस्कुटा ना चाह पिला दूगी, खान नु लियोना उत्थे, रहन दे पुत,
सर जाना है ओदे नाल ही मम्मी पर जे मैं ना लेके आया कुछ सिमर की सोचूगी फिर कुछ नहीं सोचदी ओ तां चाह बना रही है आपे भुजी बिस्कुटा नाल चाह पिया दूगी चल ठीक है मां फिर आऊंगा मैं चंगा पुत आ जा आ जा मैं भी देख रही हूं कि मैं तो अपने भाई दी खातरदारी कर दी हां तेनू मैं दिनी खातरदारी करना प्याज दे नाल ही चाह भुजिए बिस्कुट नाल भैने मासी का सुभाव बदलिया कि ओह जिही है लै वीरे तुसी किसे तो सुनिया भी किसे दा सुभाव भी बदलदा हुंदा ओवें दा ही आ जिवें दा पहला सी चल हुण कटनी तो पैनी है भैने जिहो जिहा सुभाव हैगा है ना ते अनमोल नूं फोन कीता तूं हां जी मैं फोन कीता आ बस आउंदी होणगे होर जा छेती कर मैं तैनूं पता वापस भी होणा है लै वीरे आउणा तो बाद चो जाण दी पहला हो जांदी आ ਤੈਨੂੰ ਪਤਾ ਤਾਂ ਹੈਗਾ ਭੈਣੇ ਵੀ ਘਰੇ ਕਿੰਨੇ ਕੰਮ ਆ ਮੈਨੂੰ ਕੰਮ ਕੋਈ ਨਾ ਫਿਰ ਹੋ ਜਾਣਗੇ ਵੀਰੇ ਤੂੰ ਕਿਹੜਾ ਰੋਜ਼ ਰੋਜ਼ ਆਉਣਾ ਹੁੰਦਾ ਆਪਣੀ ਭੈਣ ਦੇ ਘਰ ਦੋ ਚਾਰ ਗੱਲਾਂ ਸੁਣਾ ਮੈਨੂੰ ਵੀ ਪਤਾ ਲੱਗੇ ਕੀ ਚੱਲਦਾ ਪਿਆ ਉਧਰ ਵਧੀਆ ਬਸ ਜਿਹੜਾ ਤੈਨੂੰ ਪਤਾ ਟਾਈਮ ਪਾਸ ਹੋਈ ਜਾਂਦਾ ਹੋਰ ਕੀ ਇਹ ਤਾਂ ਹੈ ਤੇ ਹੋਰ ਅਮੋਲ ਨਾਲ ਵਧੀਆ ਰਹਿੰਦਾ ਤੇਰੇ ਨਾਲ ਅਮੋਲ ਤਾਂ ਵੀ ਤੈਨੂੰ ਕੁਛ ਕਹਿੰਦਾ ਨਹੀਂ ਉਹ ਤਾਂ ਵਧੀਆ ਨੇ ਉਹਨਾਂ ਨੇ ਕੀ ਕਹਿਣਾ ਮੈਨੂੰ ਵੀਰੇ ਹੁਣ ਚਾਹ ਤਾਂ ਪੀ ਲਿਆ ਜੇ ਇੱਕ ਇੱਕ ਰੋਟੀ ਹੋ ਜਾਵੇ ਚੱਲ ਆ ਜਾਂਦੇ ਇਹਨਾਂ ਨੂੰ ਫੇਰ ਹੀ ਕਰਦੇ ਆਪਾਂ ਇੱਕ ਇੱਕ ਨਹੀਂ ਵੱਧ ਖਾ ਲਿਆ ਮੈਂ ਮਜ਼ਾਕ ਕਰਦੀ ਸੀ ਚੱਲ ਕੋਈ ਨਾ ਇਹਨਾਂ ਨੂੰ ਆ ਜਾਂਦੇ ਉਹਨੇ ਮੈਂ ਰੈਸਟ ਕਰਨਾ ਠੀਕ ਹੈ ਠੀਕ ਲੈ ਭੈਣੇ ਕਿੰਨਾ ਟਾਈਮ ਹੋ ਗਿਆ ਹਜੇ ਤੱਕ ਨਹੀਂ ਆਇਆ ਨੂੰ ਉਹ ਤਾਂ ਵੀਰੇ ਮੈਨੂੰ ਤਾਂ ਫੋਨ ਕਰਕੇ ਕਹਿੰਦੇ ਮੈਂ ਆ ਗਿਆ ਹੋਰ ਭੈਣੇ ਮੈਂ ਲੈ ਜਾਣਾ ਤੈਨੂੰ ਪਤਾ ਲੇਟ ਹੋਈ ਜਾਂਦਾ ਕੋਈ ਨਾ ਵੀਰੇ ਵੈ ਜੋ ਆ ਜਾਂਦੇ ਨੇ ਬਸ ਥੋੜੇ ਟਾਈਮ ਤੱਕ ਚੱਲ ਐਂ ਕਰ ਤੂੰ ਫੋਨ ਲਾ ਕੇ ਪੁੱਛ ਵੀ ਕਿੰਨਾ ਕੁ ਟਾਈਮ ਲੱਗੂ ਫੋਨ ਨਾ ਚੱਲ ਮੈਂ ਫੋਨ ਲਾ ਕੇ ਪੁੱਛਦੀ ਆਂ ਹੈਲੋ ਤੁਸੀਂ ਕਦੋਂ ਤੱਕ ਆਉਂਗੇ ਕਿੰਨਾ ਟਾਈਮ ਲਾਤਾ ਕੀ ਹੋਇਆ ਸਿਮਰ ਕੀ ਕਹਿੰਦਾ ਵੀਰੇ ਉਹ ਤਾਂ ਕਹਿੰਦੇ ਅਜੇ ਮੇਰਾ ਕੰਮ ਨਹੀਂ ਨਿਪੜਿਆ ਚੱਲ ਠੀਕ ਹੈ ਫਿਰ ਭੈਣੇ ਮੈਂ ਤਾਂ ਚੱਲਦਾ ਹਾਂ ਪੁੱਤ ਲੈ ਜਾਣਾ ਕਿਉਂ ਆ ਆ ਰੋਟੀ ਟੁੱਕ ਖਾ ਕੇ ਜਾਈ ਰੋਟੀ ਦਾ ਟਾਈਮ ਹੋਇਆ ਪਿਆ ਅਨਮੋਲ ਪੁੱਤ ਕਿਸੇ ਕੰਮ ਕਾਰ 'ਚ ਫਸ ਗਿਆ ਹੋਣਾ ਤਾਂ ਨਹੀਂ ਆ ਹੋਇਆ ਨਹੀਂ ਤਾਂ ਉਹਨੂੰ ਤਾਂ ਆਪਣੇ ਸਾਲੇ ਸਹੁਰਿਆਂ ਦਾ ਚਾਈ ਬਹੁਤ ਹੈ ਸਿਮਰ ਟੋਨੀ ਦੇ ਰੋਟੀ ਪਾਣੀ ਬਣਾ ਪੁੱਤ ਮੋੜੀ ਦੇ ਨੀ ਹੁੰਦੇ ਰੱਖ ਲਾ ਰੱਖ ਲਾ ਭਾਈ ਕਿਹੜਾ ਭੈਣਾਂ ਦੇ ਘਰੇ ਰੋਜ਼ ਤੁਰੇ ਰਹਿੰਦੇ ਨੇ ਕਿਉਂ ਟਰਨੀ ਪੁੱਤ ਹਾਂ ਮਾਸੀ ਸਹੀ ਕਹਿੰਦੀ ਹੈ ਸਿਮਰ ਨਾਲੇ ਵੀਰੇ ਰੋਟੀ ਨੂੰ ਕਿੰਨਾ ਕੁ ਟਾਈਮ ਲੱਗਦਾ ਹੁਣ ਤਾਂ ਮੰਮੀ ਵੀ ਕਹਿੰਦੇ ਆ ਰੋਟੀ ਖਾ ਕੇ ਚਲੇ ਜਾਂਦੇ ਨਹੀਂ ਨਹੀਂ ਭੈਣੇ ਹੁਣ ਮੈਂ ਚੱਲਦੇ ਚੱਲ ਠੀਕ ਹੈ ਭੈਣੇ ਫਿਰ ਮੈਂ ਚੱਲਦੀ ਕੰਮ ਕਰਦੀ ਨਹੀਂ ਸਾਨੂੰ ਹੈਗੀ ਕੋਲ ਮੈਂ ਤਾਂ ਉਹੀ ਹੱਥਾਂ ਪੈਰਾਂ ਨਾਲ ਤੁਰੀ ਤੁਰੀ ਜਾਂਦੀ ਕੰਮ ਕਰ ਦਿੰਦੀ ਤੁਸੀਂ ਭੈਣ ਭਾਈ ਨੇ ਜੇ ਗੱਲ ਕਰਨੀ ਤਾਂ ਕਰ ਲਓ ਬੈਠ ਕੇ ਮੈਂ ਰੋਟੀ ਟੱਕ ਬਣਾ ਲੈਂਦੀ ਨਾ ਠੀਕ ਹੈ ਮਾਸੀ ਜੀ ਮੈਂ ਚੱਲਦਾ ਹੁਣ ਲੈ ਪਾ ਚੱਲ ਤਰ ਕੇ ਆ ਵੀਰੇ ਨੂੰ ਰੋਟੀ ਖਾ ਕੇ ਜਾਈ ਅਨਮੋਲ ਨੇ ਤਾਂ ਚੌਕੇ ਤੇ ਛਿੱਕਾ ਮਾਰਤਾ ਆਇਆ ਹੀ ਨਹੀਂ ਵਧੀਆ ਹੋਇਆ ਕਹੀ ਆ ਛੱਡਾ ਲੈ ਦੇਖ ਲਓ ਕਿੰਨਾ ਟਾਈਮ ਹੋ ਗਿਆ ਹਜੇ ਤੱਕ ਨਹੀਂ ਆਏ ਮੇਰਾ ਤਾਂ ਭਰਾ ਵੀ ਉਡੀਕ ਉਡੀਕ ਕੇ ਚਲੇ ਗਿਆ ਨਹੀਂ ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਆ ਲੈਣ ਦੇ ਇਹਨਾਂ ਨੂੰ ਮੈਂ ਗੱਲ ਕਰਦੀ ਹਾਂ ਉਹ ਕੀ ਗੱਲ ਸਿਮਰ ਕੱਲੀ ਜੇ ਬੈਠੀ ਹੈ ਉਹ ਤੈਨੂੰ ਬੁਲਾਈ ਹੈ ਨਾ ਮੈਂ ਨਾ ਤੁਹਾਨੂੰ ਟਾਈਮ ਮਿਲ ਗਿਆ ਕਦੋਂ ਦਾ ਫੋਨ ਕੀਤਾ ਹੋਇਆ ਤੁਹਾਨੂੰ ਮੈਂ
मेरा भरा भी उड़ीक उड़ीक के चले गया। मैं पागल हां जो फोन करके तेनू कह रही सी भी घर आ जाओ। ओ यार मेनू टाइम लग गया, नाले मैं मम्मी नु पूछा सीगा भी मम्मी मैं की लेके आवां खान नु। मम्मी कहंदी सारा कुछ पिया करे, लेके आउंदी लोड नहीं। जे घरे सारा कुछ हुंदा मैं पागल हां जिहड़ी तेनू फोन लाके कहंदी भी कुछ ले आओ। ओ तां ही मैं मम्मी नु फोन लाया सी भी पुछला भी की लेके आवां। मम्मी कहंदी सारा कुछ पिया, मैं तां नहीं आया, फिर मैनू टाइम लग गया। मैं चल जदों घरे समान पिया चाह पी लूंगा, मैं फिर भी किसे दिन मिल लूंगा भी कम कर लिए फिर। ठीक है कम ही जरूरी ने, मेरा भरा इन्ने दिनों बाद आया सी, वो जरूरी नहीं है कम फिर कर लेंगे, नाले कोई कम तो अपनी मम्मी तो बिना पूछे कर लिया करो। ले यार जो हूं तक बेबे नु पुछ के कम करते आए तो हूँ मैं वो तो बिना पूछे किए कर लूंगा। और नाले कोई गल नहीं, तू एवें ना हो कर, आप एक दिन जाके मिल आवे तेरे भरा। गल क्यों नहीं मेरी समझते पे, उदो गल होर सी, हुण तुहाडा विआह हो गया, ਤੁਹਾਨੂੰ ਇਹ ਕਿਉਂ ਨਹੀਂ ਸਮਝ ਆਉਂਦੀ ਕਿ ਮੇਰੀ ਤੇ ਹੋਣ ਵਾਲੇ ਬੱਚੇ ਦੀ ਜ਼ਿੰਮੇਵਾਰੀ ਹੁਣ ਤੁਹਾਡੀ ਆ? ਤੁਹਾਨੂੰ ਸਮਝ ਹੀ ਨਹੀਂ ਲੱਗਦੀ ਪਈ, ਮੰਮੀ ਦੀਆਂ ਗੱਲਾਂ 'ਚ ਹੀ ਆਉਂਦੇ ਰਹਿੰਦੇ ਹੋ ਹਰ ਟਾਈਮ। ਉਹ ਯਾਰ ਮੈਨੂੰ ਪਤਾ ਵੀ ਤੁਹਾਡੀ ਦੋਹਾਂ ਦੀ ਜ਼ਿੰਮੇਵਾਰੀ ਮੇਰੀ ਆ, ਹੁਣ ਕੋਈ ਬਾਹਰੋਂ ਆ ਕੇ ਤਾਂ ਨਹੀਂ ਚੱਕ ਸਕਦਾ। ਨਾਲੇ ਲਿਆ ਰੋਟੀ ਲਿਆ ਪਾ ਕੇ, ਭੁੱਖ ਲੱਗੀ ਪਈ ਆ। ਆਪ ਹੀ ਪਾ ਲਓ, ਮੈਨੂੰ ਗੁੱਸਾ ਨਾ ਚੜਾਓ, ਫਿਰ ਮੈਂ ਹੋਰ ਗੱਲਾਂ ਬੋਲ ਦੇਣੀਆਂ ਫਿਰ ਤੁਹਾਨੂੰ ਸੁਣੀਆਂ ਨਹੀਂ ਜਾਣੀਆਂ। ਚੱਲ ਕੋਈ ਨਾ ਠੰਡੀ ਰਿਹਾ ਕਰ, ਮੈਂ ਤਾਂ ਆਪੇ ਪਾ ਕੇ ਖਾ ਲੂੰ। ਮੈਨੂੰ ਤਾਂ ਕਹਿ ਦਿੰਦੇ ਆ ਕਿ ਸਾਰੀ ਜ਼ਿੰਮੇਵਾਰੀ ਮੇਰੀ ਆ, ਮੇਰੇ ਧਿਆਨ 'ਚ ਆ, ਪਰ ਮੰਮੀ ਦੇ ਸਾਹਮਣੇ ਜਦੀ ਚੇਂਜ ਹੋ ਜਾਂਦੇ ਆ, ਸਭ ਕੁਝ ਭੁੱਲ ਜਾਂਦੇ ਆ ਜੋ ਮੈਨੂੰ ਕਹਿੰਦੇ ਆ। ਪਤਾ ਨਹੀਂ ਆ ਮੰਮੀ ਦਾ ਖੜਾ ਕਦੋਂ ਵੱਖਰਾ ਹੋ ਗਿਆ। ਜੀ ਮੇਰੀ ਗੱਲ ਸੁਣਿਓ। ਹਾਂ ਦੱਸ ਅਮਰ। ਆਪਾਂ ਡਾਕਟਰ ਦੇ ਜਾ ਕੇ ਆਈਏ। ਹਾਂ ਚੱਲਿਓ ਨਾ, ਮੈਂ ਮੰਮੀ ਨੂੰ ਦੱਸਿਆ ਮੈਂ ਫਿਰ ਮਾੜਾ ਜਿਹਾ। ਲੈ ਹੱਦ ਹੋ ਗਈ, ਹੁਣ ਮੰਮੀ ਨੂੰ ਕੀ ਦੱਸਣਾ ਤੁਸੀਂ? ਉਹ ਲੈ ਮੰਮੀ ਤੋਂ ਪੁੱਛੇ ਦੱਸੇ ਬਿਨਾ ਨਾ ਕੋਈ ਕੰਮ ਨਹੀਂ ਹੁੰਦਾ ਇਸ ਘਰ 'ਚ, ਨਾਲੇ ਸ਼ੁਰੂ ਤੋਂ ਦੱਸਦੇ ਆਏ ਹਾਂ ਅਤੇ ਹੁਣ ਵੀ ਦੱਸਣਾ ਪਊਗਾ। ਜਾਓ ਦੱਸਿਓ। ਇਹਨਾਂ ਦਾ ਵੀ ਨਾ ਸਿਰੇ ਹੀ ਪਿਆ, ਪਤਾ ਨਹੀਂ ਇਹ ਬੰਦਾ ਮੇਰਾ ਘਰ ਵਾਲਾ ਕਦੋਂ ਬਣੂਗਾ ਜਾਂ ਆਪਣੀ ਮਾਂ ਦਾ ਪੁੱਤ ਹੀ ਬਣਿਆ ਰਹੂਗਾ। ਮੈਨੂੰ ਨਹੀਂ ਸਮਝ ਉਹਨਾਂ ਨੂੰ ਸਮਝਾ ਸਮਝਾ ਕੇ ਥੱਕ ਗਈ ਹਾਂ ਮੈਂ। ਮੰਮੀ ਉਹ ਮੈਂ ਤੇ ਸਿਮਰ ਨਾ ਡਾਕਟਰ ਕੋਲ ਚੱਲੇ ਸੀਗੇ। ਕਿਉਂ? ਉਹਨੂੰ ਦਿਖਾ ਕੇ ਆਉਣਾ ਸੀਗਾ। ਅੱਛਾ, ਹੁਣ ਬਸ ਆਹੀ ਕੰਮ ਰੱਖੀ, ਕਦੀ ਡਾਕਟਰ ਕੋਲ ਜਾ, ਕਦੀ ਮੈਨੂੰ ਆ ਲਿਆ ਦੇ, ਕਦੀ ਮੈਨੂੰ ਉਹ ਲਿਆ ਦੇ, ਕਦੀ ਮੇਰੀਆਂ ਲੱਤਾਂ ਦੁਖਦੀਆਂ, ਕਦੀ ਮੇਰਾ ਸਿਰ ਦੁਖਦਾ। ਤੇਰੀ ਤਾਂ ਨਾ ਭੰਬੀਰੀ ਵਾਂਗੂ ਤੈਨੂੰ ਕਮਾਈ ਰੱਖਦੀ ਹੈ, ਭੂਤ ਨਹੀਂ ਕਮਾਈ ਰੱਖਦੀ ਤੇਰੀ ਤਾਂ। ਉਹ ਮੰਮੀ ਜੇ ਮੈਂ ਨਾ ਲੈ ਕੇ ਜਾਊਂਗਾ ਉਹਨੂੰ ਹੋਰ ਕੌਣ ਲੈ ਕੇ ਜਾਊਗਾ ਫਿਰ? ਲੈ ਦੱਸ ਤੇਰਾ ਕੋਈ ਜ਼ਰੂਰੀ ਹੈ, ਤੂੰ ਆਪਣਾ ਕੰਮ ਕਰ ਦੇ ਪੁੱਤ, ਉਹਨੂੰ ਡਾਕਟਰ ਕੋਲ ਮੈਂ ਲੈ ਕੇ ਜਾਊਂਗੀ। ਕਮਾਲ ਹੋ ਗਈ, ਲੈ ਦੱਸ ਬੁੜੀਆਂ ਬੁੜੀਆਂ ਦੇ ਕੰਮ ਆਉਂਦੀਆਂ ਹੁੰਦੀਆਂ, ਨਾਲੇ ਸੱਸ ਜਿਹੜੀ ਆ ਉਹ ਨੂੰਹ ਨੂੰ ਸਾਰੇ ਪਾਸੇ ਲੈ ਕੇ ਜਾਂਦੀ ਹੈ ਇਸ ਹਾਲ ਵਿੱਚ, ਤਾਂ ਉਹ ਤੇਰਾ ਕੰਮ ਛਡਾ ਕੇ ਤੈਨੂੰ ਘੜੀਸੀ ਫਿਰਦੀ ਹੈ। ਚੱਲ ਠੀਕ ਆ ਮੰਮੀ, ਮੈਂ ਕਹਿ ਦਿੰਦਾ ਉਹਨੂੰ। ਕਹਿ ਦੇ ਮੈਂ ਮੰਮੀ ਲੈ ਕੇ ਜਾਊਂਗੀ ਡਾਕਟਰ ਲਵੇ ਉਹਨੂੰ। ਕਮਾਲ ਇਹ ਹੋਈ ਪਈ ਆ, ਹੈ ਮੁੰਡੇ ਨੂੰ 24 ਘੰਟੇ ਇੱਧਰ ਜਾ ਉੱਧਰ ਜਾ, ਕੋਈ ਨਹੀਂ ਮੈਂ ਆਪੇ ਲੈ ਜਾਊਂ ਡਾਕਟਰ ਕੋਲ। ਹਾਂਜੀ ਚਲੋ ਫਿਰ ਚੱਲੀਏ ਆਪਾਂ, ਮੈਂ ਤਾਂ ਤਿਆਰ ਆ। ਯਾਰ ਉਹ ਕੀ ਉਹ ਲਈ ਆ ਦੱਸੋ ਹੁਣ। ਉਹ ਮੰਮੀ ਕਹਿੰਦੀ ਤੂੰ ਕੰਮ ਤੇ ਜਾ, ਮੈਂ ਆਪੀ ਸਿਮਰ ਨੂੰ ਦਿਖਾ ਲਿਆਉਂਗੀ ਡਾਕਟਰ ਕੋਲੇ। ਨਾ ਮੈਨੂੰ ਆਏ ਦੱਸੋ, ਮੰਮੀ ਨੂੰ ਪਤਾ ਵੀ ਹੈ ਕਿ ਮੇਰਾ ਕਿਹੜੇ ਡਾਕਟਰ ਕੋਲ ਟ੍ਰੀਟਮੈਂਟ ਹੁੰਦਾ? ਉਹ ਸਿਮਰ ਤੂੰ ਗੱਲ ਨਹੀਂ ਸਮਝਦੀ, ਨਾਲੇ ਵੱਡਿਆਂ ਨੂੰ ਜ਼ਿਆਦਾ ਪਤਾ ਹੁੰਦਾ, ਨਾਲੇ ਤੈਨੂੰ ਪਤਾ ਮਾਂ ਕਿੰਨੀ ਸਿਆਣੀ ਹੈ, ਉਹਨੂੰ ਸਾਰਾ ਪਤਾ, ਆਪੇ ਲੈ ਜੂਗੀ। ਤੂੰ ਦੱਸਦੀ ਵੀ ਕਿਹੜੇ ਡਾਕਟਰ ਕੋਲ ਚੱਲਦਾ ਆਪਣਾ ਟ੍ਰੀਟਮੈਂਟ? ਉਹ ਤਾਂ ਮੈਨੂੰ ਪਤਾ ਹੀ ਆ, ਤੁਹਾਡੇ ਕੋਲ ਦਿਨ ਰਾਤ ਨਾ ਆਪਣੀ ਮਾਂ ਦੀ ਗੁਣਗਾਣ ਵਾਲੇ ਟਾਈਮ ਹੁੰਦਾ ਹੈ, ਮੇਰੇ ਲਈ ਤਾਂ ਹੁੰਦਾ ਹੀ ਨਹੀਂ, ਮੈਂ ਤਾਂ ਤੁਹਾਨੂੰ ਦਿਖਦੀ ਹੀ ਨਹੀਂ ਹੈਗੀ। ਉਹ ਸਿਮਰ ਆ ਕਿਹੋ ਜਿਹੀਆਂ ਗੱਲਾਂ ਕਰਦੀ ਆ? ਮੈਂ ਮਾਂ ਨੂੰ ਪੁੱਛਣ ਗਿਆ ਸੀ, ਮਾਂ ਕਹਿੰਦੀ ਤੂੰ ਕੰਮ ਤੇ ਜਾ, ਮੈਂ ਆਪੇ ਦਿਖਾ ਲਿਆਉਂਗੀ, ਫਿਰ ਇਹਦੇ 'ਚ ਕਿੱਡੀ ਗੱਲ ਆ? ਜਦ ਤੁਹਾਨੂੰ ਮੈਂ ਕਿਹਾ ਆ, ਮੈਂ ਤੁਹਾਨੂੰ ਆਏ ਨਹੀਂ ਕਹਿੰਦੀ ਵੀ ਆਪਣੀ ਮੰਮੀ ਦੀ ਗੱਲ ਨਾ ਮੰਨਿਆ ਕਰੋ, ਪਰ ਇੰਨਾ ਕੁ ਤਾਂ ਹੱਕ ਹੈਗਾ ਤੁਹਾਨੂੰ, ਇੰਨੀ ਕੁ ਤਾਂ ਅਕਲ ਹੈਗੀ ਆ ਵੀ ਜਿੱਥੇ ਗਲਤ ਹੈ ਉੱਥੇ ਤੁਸੀਂ ਜਵਾਬ ਦੇ ਸਕੋ। ਸਿਮਰ ਮੈਥੋਂ ਮੰਮੀ ਅੱਗੇ ਬੋਲਿਆ ਨਹੀਂ ਜਾਂਦਾ। ਮੰਮੀ ਅੱਗੇ ਨਹੀਂ ਬੋਲਿਆ ਜਾਂਦਾ, ਮੇਰੇ ਬਾਰੇ ਤਾਂ ਸੁਣ ਲੈਂਦੇ ਹੋ। ਚੱਲ ਠੀਕ ਆ, ਅੱਜ ਤੋਂ ਬਾਅਦ ਨਾ ਮੇਰੇ ਕਮਰੇ 'ਚ ਆਉਣ ਦੀ ਕੋਸ਼ਿਸ਼ ਨਾ ਕਰਿਓ, ਜੇ ਮੈਨੂੰ ਬੁਲਾਇਆ ਵੀ ਨਾ ਮੇਰੇ ਤੋਂ ਬੁਰਾ ਕੋਈ ਨਹੀਂ।
ਸਿਮਰੀ ਯਾਰ ਤੂੰ ਗੁੱਸਾ ਕਿਉਂ ਕਰਦੀ ਹੈ ਉਹ ਬਸ ਸਟੈਂਡ ਤੋਂ ਤੁਸੀਂ ਮੈਂ ਆਪੇ ਦਵਾਈ ਲੈ ਆਉਂਗੀ ਲੋੜ ਹੀ ਨਹੀਂ ਹੈਗੀ ਮੈਨੂੰ ਲੈ ਗੁੱਸੇ ਹੋ ਗਈ ਵੀ ਇਹਦੇ 'ਚ ਮੈਂ ਤੈਨੂੰ ਕੀ ਕਹਿਤਾ ਮਾਂ ਨੇ ਕਹਿਤਾ ਮੈਂ ਤੈਨੂੰ ਕਹਿਤਾ ਵੀ ਚੱਲ ਕੋਈ ਗੱਲ ਨਹੀਂ ਤੈਨੂੰ ਮਾਂ ਲੈ ਜਾਊਗੀ ਅਨਮੋਲ ਪੁੱਤ ਆਹ ਤਾਂ ਬੜੀ ਅੱਗ ਬਬੂਲਾ ਬਣੀ ਫਿਰਦੀ ਹੈ ਕੀ ਹੋਇਆ ਉੱਚੀ ਉੱਚੀ ਕਿਉਂ ਬੋਲੀ ਜਾਂਦੀ ਸੀ ਮੰਮੀ ਤੈਨੂੰ ਪਤਾ ਤਾਂ ਹੈ ਤੁਸੀਂ ਕਹਿਤਾ ਵੀ ਮੈਂ ਦਿਖਾ ਲਊਂਗੀ ਡਾਕਟਰ ਕੋਲ ਬਸ ਇੰਨੇ 'ਚ ਹੀ ਗੁੱਸੇ ਹੋ ਗਈ ਉਹ ਦੱਸ ਗੁੱਸੇ ਹੋ ਗਏ ਹੋਈ ਜਾਣ ਦੇ ਆਥਣ ਤੱਕ ਹੋ ਜੂ ਠੰਡੀ ਕੋਈ ਗੱਲ ਨਹੀਂ ਮਾਂ ਗੱਲ ਤਾਂ ਉਹਦੀ ਵੀ ਠੀਕ ਆ ਉਹ ਲੈ ਕੇ ਵੀ ਹੋਰ ਕਿਹਨੂੰ ਜਾਵੇ ਮੈਨੂੰ ਹੀ ਕਹੂਗੀ ਲੈ ਦੱਸ ਪੁੱਤ ਕੋਈ ਗੱਲ ਨਹੀਂ ਮੈਂ ਆਪੇ ਜਾਣਾ ਉਹਦੇ ਨਾਲ ਤੈਨੂੰ ਫਿਕਰ ਕਰਨ ਦੀ ਪੁੱਤ ਕੋਈ ਲੋੜ ਨਹੀਂ ਉਹਦਾ ਫਿਕਰ ਕਰਨ ਵਾਸਤੇ ਮੈਂ ਬੈਠੀ ਹਾਂ ਮੈਂ ਕਿਸ ਕੰਮ ਆਉਣਾ ਕੋਈ ਗੱਲ ਨਹੀਂ ਮਾਂ ਉਹਨਾਂ ਡਾਕਟਰ ਨੇ ਟਾਈਮ ਦਿੱਤਾ ਸੀ ਵੀ ਅੱਜ ਤੁਸੀਂ ਦਿਖਾ ਕੇ ਜਾਇਓ ਮੈਨੂੰ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਗੁੱਸਾ ਕਰੀ ਬੈਠੀ ਹੈ ਉਹ ਜਾਊਗੀ ਤੇਰੇ ਨਾਲ ਵੀ ਇੱਕ ਅੱਧਾ ਦਿਨ ਨਾ ਵੀ ਗਈ ਨਾ ਕੋਈ ਐਡਾ ਫਰਕ ਨਹੀਂ ਪੈਣਾ ਮੈਂ ਕਿਹੜਾ ਜਵਾਕ ਨਹੀਂ ਜੰਮੇ ਅੱਗੇ ਕੌਣ ਡਾਕਟਰਾਂ ਕੋਲ ਲੈ ਕੇ ਜਾਂਦਾ ਸੀ ਪਹਿਲੀਆਂ 'ਚ ਤੂੰ ਪੁੱਤ ਫਿਕਰ ਨਾ ਕਰ ਤੂੰ ਐਂ ਨਾਸ਼ਤਾ ਪਾਣੀ ਕਰਕੇ ਕੰਮ 'ਤੇ ਜਾ ਮੈਂ ਆਪੇ ਉਹਨੂੰ ਲੈ ਜਾਣਾ ਜੇ ਅੱਜ ਨਾ ਜਾ ਹੋਇਆ ਫਿਰ ਮੈਂ ਕੱਲ੍ਹ ਲੈ ਜਾਊਂਗੀ ਆਹ ਦੇਖੀ ਇੱਕ ਦਿਨ ਨਾ ਗਏ ਨਾ ਡਾਕਟਰ ਲਵੇ ਕੱਲ੍ਹ ਤੱਕ ਆ ਜਾਊ ਅਗਲ ਟਿਕਾਣੇ ਫਿਰ ਕਹੂਗੀ ਅਖੇ ਮੈਨੂੰ ਡਾਕਟਰ ਕੋਲ ਲੈ ਕੇ ਚੱਲੋ ਬਸ ਪੁੱਤ ਤੂੰ ਫਿਕਰ ਨਾ ਕਰ ਮੈਂ ਆਪੇ ਲੈ ਜਾਊ ਉਹਨੂੰ ਪਤਿਆਸ ਤੇ ਆ ਕੇ ਚੱਲ ਕੋਈ ਨਾ ਮਾਂ ਮੈਂ ਉਦੋਂ ਤਿਆਰ ਹੋ ਕੇ ਜਾਣਾ ਫਿਰ ਚੱਲ ਤੂੰ ਹੋ ਤਿਆਰ ਕੋਈ ਗੱਲ ਨਹੀਂ ਮੈਂ ਨਾਸ਼ਤਾ ਬਣਾਉਣੀ ਤੇਰੇ ਲਈ ਕਰਦੀ ਹੈ ਲੈ ਕੇ ਜਾਊਗੀ ਨਾਲ ਮੈਂ ਜਾਣ ਦਿੰਦੀ ਅਨਮੋਲ ਨੂੰ ਤੇਰੇ ਨਾਲ ਮੈਨੂੰ ਸਮਝ ਨਹੀਂ ਆਉਂਦੀ ਮੰਮੀ ਨੂੰ ਮੇਰੇ ਤੋਂ ਪ੍ਰੋਬਲਮ ਕੀ ਆ ਜੇ ਆਹੀ ਕੁਝ ਕਰਨਾ ਸੀ ਮੈਨੂੰ ਵਿਆਹ ਕੇ ਲਿਆਉਣ ਦੀ ਕੀ ਜ਼ਰੂਰਤ ਸੀ ਮੇਰੀ ਤਾਂ ਜ਼ਿੰਦਗੀ ਨਰਕ ਬਣਾਤੀ ਮੈਨੂੰ ਤਾਂ ਕੁਝ ਕਰਨਾ ਪੈਣਾ ਜਿਹੜਾ ਇਹਨਾਂ ਦੀਆਂ ਅੱਖਾਂ ਦੇ ਮਾਂ ਦਾ ਪਰਦਾ ਲੱਗਿਆ ਹੋਇਆ ਨਾ ਤਾਂ ਹੀ ਹੱਟੂ ਨਾ ਕੀ ਤਮਾਸ਼ਾ ਬਣਾਇਆ ਤੂੰ ਰੋਜ਼ ਦਾ ਕੀ ਬੋਲਦੀ ਸੀ ਦੱਸ ਮੈਨੂੰ ਮੰਮੀ ਤਮਾਸ਼ਾ ਤਾਂ ਤੁਸੀਂ ਬਣਾਇਆ ਪਿਆ ਮੇਰੀ ਜ਼ਿੰਦਗੀ ਦਾ ਨਰਕ ਬਣਾ ਛੱਡੀ ਆ ਨਰਕ ਬਣਾ ਛੱਡੀ ਆ ਚੰਗਾ ਖਾਨੀ ਆ ਚੰਗਾ ਪਹਿਨਦੀ ਆ ਮਾੜਾ ਬੋਲਦੀ ਆ ਕੀ ਤਮਾਸ਼ਾ ਬਣਾਤਾ ਨਾ ਸੀ ਕੀ ਨਰਕ ਬਣਾਤੀ ਤੇਰੀ ਜ਼ਿੰਦਗੀ ਮੰਮੀ ਮੈਂ ਪਾਗਲ ਨਹੀਂ ਹੈਗੀ ਆ ਜੋ ਤੁਸੀਂ ਚਲਾਕੀਆਂ ਕਰਦੇ ਹੋ ਨਾ ਮੈਨੂੰ ਸਭ ਪਤਾ ਲੱਗਦਾ ਵੀ ਕੀ ਚਾਹੁੰਦੇ ਹੋ ਤੁਸੀਂ ਮੈਂ ਇੰਨੀ ਪਾਗਲ ਨਹੀਂ ਹੈਗੀ ਵੀ ਆਈ ਤੁਰੀ ਫਿਰਦੀ ਆ ਨਾ ਕੀ ਚਲਾਕੀਆਂ ਕਰਦੇ ਆ ਕੀ ਚਲਾਕੀ ਕੀਤੀ ਹੈ ਨਾ ਜੇ ਮੈਂ ਅਨਮੋਲ ਨੂੰ ਨਾਲ ਲੈ ਜਾਂਦੀ ਤਾਂ ਕੀ ਹੋ ਜਾਂਦਾ ਪਰ ਨਹੀਂ ਤੁਸੀਂ ਤਾਂ ਨਾ ਚਾਬੀ ਦੇ ਕੇ ਛੱਡ ਦਿੰਦੇ ਹੋ ਵੀ ਜਾ ਦੁਖੀ ਕਰ ਸਿਮਰ ਨੂੰ ਜਾ ਕੇ ਅੱਛਾ ਮੇਰਾ ਪੁੱਤ ਤੈਨੂੰ ਦੁਖੀ ਕਰਦਾ 24 ਘੰਟੇ ਤੇਰੇ ਅੱਗੇ ਪਿੱਛੇ ਘੁੰਮਦਾ ਤੂੰ ਦੱਸਦੀ ਹੈ ਦੁਖੀ ਕਰਦਾ ਮੰਮੀ ਮੈਂ ਇਹ ਨਹੀਂ ਚਾਹੁੰਦੀ ਵੀ ਅਨਮੋਲ ਮੇਰੇ ਅੱਗੇ ਪਿੱਛੇ ਘੁੰਮੇ ਪਰ ਕਮ ਸੇ ਕਮ ਉਹਨੂੰ ਇਹ ਤਾਂ ਪਤਾ ਹੋਵੇ ਵੀ ਉਹਦੀ ਜ਼ਿੰਮੇਵਾਰੀ ਕੀ ਆ ਨਾ ਕੀ ਗੱਲ ਮੇਰਾ ਪੁੱਤ ਜ਼ਿੰਮੇਵਾਰੀ ਸੰਭਾਲਦਾ ਨਹੀਂ ਦੱਸ ਮੈਨੂੰ ਉਹ ਤਾਂ ਮੰਮੀ ਜੋ ਤੁਸੀਂ ਕਹਿੰਦੇ ਹੋ ਨਾ ਉਹ ਤੁਹਾਡੀ ਸੁਣਦਾ ਇਸ ਘਰ ਵਿੱਚ ਮੈਂ ਹੈਗੀ ਆ ਨਾ ਹੈਗੀ ਆ ਇੱਕ ਬਰਾਬਰ ਆ ਮੰਮੀ ਤੁਹਾਨੂੰ ਕੀ ਲੱਗਦਾ ਕਿ ਆਹ ਸਭ ਚਲਾਕੀਆਂ ਕਰਕੇ ਤੁਸੀਂ ਮੇਰਾ ਘਰ ਖਰਾਬ ਕਰ ਦੋਗੇ ਮੈਂ ਇਹ ਸਭ ਹੋਣ ਨਹੀਂ ਦਿੰਦੀ ਗੱਲ ਸੁਣ ਲਾ ਸਿਮਰ ਘਰ ਤਾਂ ਤੇਰਾ ਹਨਾ ਖਰਾਬ ਹੋਇਆ ਹੀ ਪਿਆ ਮੇਰਾ ਪੁੱਤ ਅਜੇ ਤੱਕ ਮੈਂ ਤੇਰਾ ਘਰ ਵਾਲਾ ਬਣ ਨਹੀਂ ਦਿੱਤਾ ਤੇ ਨਾ ਅੱਗੇ ਬਣ ਦੇਵਾਂ ਫੇ ਤੂੰ ਭੁੱਲ ਜਾ ਕਿ ਮੇਰਾ ਪੁੱਤ ਤੇਰੀ ਗੁਲਾਮੀ ਕਰੂਗਾ ਮੰਮੀ ਬਸ ਮੈਨੂੰ ਆਹੀ ਗੱਲ ਦਾ ਦੁੱਖ ਆ ਕਿ ਇਸ ਘਰ ਵਿੱਚ ਮੈਂ ਹੈਗੀ ਆ ਜਾਂ ਨਾ ਹੈਗੀ ਆ ਇੱਕੋ ਬਰਾਬਰ ਆ ਜੋ ਮਰਜ਼ੀ ਸਮਝ ਜੋ ਮਰਜ਼ੀ ਕਰ ਪਰ ਇਹ ਗੱਲ ਆਪਣੇ ਦਿਮਾਗ 'ਚੋਂ ਕੱਢ ਦੇ ਵੀ ਮੇਰਾ ਪੁੱਤ ਮੈਂ ਤੇਰੇ ਅੱਗੇ ਝੁਕਣ ਦੇਵਾਂਗੀ ਮੰਮੀ ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਅੱਗੇ ਝੁਕੇ ਝੁੱਕੇ ਰਹੇ ਮੇਰੀ ਨਹੀਂ ਕਮ ਸੇ ਕਮ ਮੇਰੇ ਜਵਾਕ ਦੀ ਖਾਤਰ ਜ਼ਿੰਮੇਵਾਰੀਆਂ ਤਾਂ ਸਮਝੇ ਪਰ ਉਹ ਮੇਰੀ ਗੱਲ ਹੀ ਨਹੀਂ ਸੁਣਦਾ ਜਵਾਕ ਨੂੰ ਤਾਂ ਮੈਂ ਕਿਸੇ ਗੱਲੋਂ ਤਰਸਣ ਨਹੀਂ ਦਿੰਦੀ ਪਰ ਤੂੰ ਇਹ ਗੱਲ ਦਿਮਾਗ 'ਚੋਂ ਕੱਢ ਦੇ ਵੀ ਮੇਰਾ ਅਨਮੋਲ ਪੁੱਤ ਤੇਰੀ ਗੁਲਾਮੀ ਕਰੂਗਾ ਤੇਰੀ ਗੁਲਾਮੀ ਤਾਂ ਮੈਂ ਕਦੀ ਕਰਨੇ ਨਹੀਂ ਦਿੰਦੀ ਉਹ ਮੇਰਾ ਪੁੱਤ ਹੈ ਮੇਰਾ ਅੱਛਾ ਜੇ ਆਹ ਗੱਲ ਆ ਮੰਮੀ ਰੱਖੋ ਆਪਣੇ ਪੁੱਤ ਨੂੰ ਆਪਣੇ ਕੋਲ ਤੁਹਾਡੇ ਪੁੱਤ ਦਾ ਤੇ ਮੇਰਾ ਰਿਸ਼ਤਾ ਖਤਮ ਕੀ ਲੈਣਾ ਫਿਰ ਮੈਂ ਸੁਣਨੀ ਤਾਂ ਨਹੀਂ ਹੈ ਨਹੀਂ ਮੇਰੀ ਅੱਛਾ ਜੇ ਰਿਸ਼ਤਾ ਹੀ ਖਤਮ ਕਰਨਾ ਨਾ ਮੇਰੇ ਪੁੱਤ ਨਾਲ ਤਿੱਤਰ ਹੋ ਇੱਥੋਂ ਮੇਰੇ ਘਰ ਤੋਂ ਨਿਕਲ ਬਾਹਰ ਕੋਈ ਲੋੜ ਨਹੀਂ ਇੱਥੇ ਤੇਰੀ ਨਾ ਮਾਂ ਮੈਂ ਜਾਂਦੀ ਚੰਗੀ ਲੱਗਦੀ ਆ
ਮੇਰੇ ਅੰਦਰ ਸਾਹ ਲੈ ਰਿਹਾ। ਮੈਂ ਕਿਉਂ ਜਾਵਾਂ ਘਰ ਛੱਡ ਕੇ? ਨਾਲੇ ਨਾ ਬਹਿ ਵਾਲਾ ਕੱਢ ਦੋ ਆਪਣੇ ਮਨ ਚੋਂ। ਤੁਸੀਂ ਆਪਣੇ ਮੁੰਡੇ ਤੋਂ ਤਾਂ ਦੂਰ ਮੈਨੂੰ ਕਰ ਸਕਦੇ ਹੋ, ਪਰ ਮੈਨੂੰ ਇਸ ਘਰ ਚੋਂ ਨਹੀਂ ਕੱਢ ਸਕਦੇ। ਅੱਛਾ, ਜੇ ਇਹ ਗੱਲ ਆ ਨਾ, ਅੱਜ ਤੋਂ ਬਾਅਦ ਇਸ ਘਰ ਚੋਂ ਤੈਨੂੰ ਚੁਆਨੀ ਨਹੀਂ ਮਿਲਦੀ। ਮੈਂ ਵੀ ਦੇਖਦੀ ਹਾਂ ਤੂੰ ਕਿੰਨਾ ਕੁ ਟਾਈਮ ਕਮਾ ਕੇ ਆਪ ਨੂੰ ਤੇ ਆਪਣੇ ਜਵਾਕ ਨੂੰ ਪਾਲ ਸਕਦੀ ਆਂ, ਤੇ ਕਿੰਨਾ ਕੁ ਟਾਈਮ ਕਮਾਈ ਕਰ ਸਕਦੀ ਆਂ। ਜੇ ਤੈਨੂੰ ਸਾਡੇ ਕੋਲੋਂ ਮੰਗਣ ਨਾ ਨਾ ਲਾਤਾ। ਮੇਰਾ ਨਾਂ ਵੀ ਕੁਲਦੀਪ ਦਸਾਂਝ ਨੇ, ਯਾਦ ਰੱਖੀ ਯਾਦ। ਕੋਈ ਨਾ ਮੰਮੀ, ਇਹਦਾ ਟਾਈਮ ਹੀ ਦੱਸੋ। ਮੈਂ ਇੰਨੀ ਜੋਗੀ ਹੈਗੀ ਆ, ਮੈਂ ਕਮਾ ਕੇ ਆਪਣੇ ਬੱਚੇ ਦਾ ਢਿੱਡ ਪਾਲ ਸਕਦੀ ਆਂ। ਕੋਈ ਨੀ, ਤੇਰਾ ਇਹ ਹੰਕਾਰ ਵੀ ਟੁੱਟਿਆ ਲੈ। ਆਈ ਵੱਡੀ ਬੱਚੇ ਨੂੰ ਪਾਲਣ ਵਾਲੀ। ਹੱਦੀ ਹੋ ਗਈ, ਮੰਮੀ ਨੂੰ ਹੋਇਆ ਕੀ ਪਿਆ ਹੈ? ਲੋਕਾਂ ਦੀਆਂ ਮਾਵਾਂ ਆਪਣੇ ਪੁੱਤਾਂ ਦੇ ਘਰ ਜੋੜਨ ਦੇ ਫਿਰਦੀਆਂ, ਤੋੜਨ ਦੇ ਫਿਰਦੀ ਆ। ਕਿਉਂ ਸਾਡੇ ਰਿਸ਼ਤੇ ਦੀ ਵੈਰਨ ਬਣੀ ਪਈ ਆ, ਸਮਝ ਨਹੀਂ ਆ ਰਿਹਾ। ਸਿਮਰ ਓਏ, ਓਏ ਸਿਮਰ, ਜਾ ਖੜੀ ਹੋ, ਚਾਹ ਬਣਾ ਕੇ ਲਿਆ। ਆ ਜੋੜੇ ਤੇਰੇ ਮੂਹਰੇ ਹੱਥ, ਆਪਣੀ ਮਾਂ ਨੂੰ ਹੀ ਕਹਿ ਦੇ ਉਹੀ ਚਾਹ ਬਣਾ ਦੂ, ਮੇਰਾ ਖੇੜਾ ਛੱਡ ਦੋ ਤੁਸੀਂ। ਉਹ ਗੱਲ ਕੀ ਹੋਈ ਆ, ਗੱਲ ਤਾਂ ਦੱਸ ਦੇ ਮੈਨੂੰ ਨਾ। ਤੈਨੂੰ ਤਾਂ ਪਤਾ ਹੀ ਨਹੀਂ ਗੱਲ ਕੀ ਹੋਈ ਆ। ਓਏ ਅਰਜੇ, ਮੈਨੂੰ ਪਤਾ ਹੋਊ ਗੱਲ, ਮੈਂ ਕਿਉਂ ਪੁੱਛੂਗਾ ਤੈਨੂੰ? ਮੈਨੂੰ ਜਦੋਂ ਕਿਸੇ ਗੱਲ ਦਾ ਹੀ ਪਤਾ। ਅਨਮੋਲ ਪੁੱਤ, ਕੀ ਹੋਇਆ ਨਾ, ਕਿਉਂ ਦੁਖੀ ਕੀਤਾ ਹੋਇਆ ਮੇਰੇ ਪੁੱਤ ਨੂੰ? ਤੈਨੂੰ ਚਾਹੀਦਾ ਕੀ ਆ? ਨਾ ਮੰਮੀ, ਮੈਂ ਕੀ ਦੁਖੀ ਕਰਤਾ, ਦੁਖੀ ਤਾਂ ਤੁਸੀਂ ਦੋਵਾਂ ਨੇ ਮੈਨੂੰ ਕੀਤਾ ਹੋਇਆ। ਅੱਛਾ, ਅਸੀਂ ਦੁਖੀ ਕੀਤਾ ਹੋਇਆ? ਅਨਮੋਲ ਪੁੱਤ, ਆ ਦੇਖ ਲੈ ਜੀ, ਜਵਾਨ ਗੱਠ ਜਵਾਨ ਕੱਢੀ ਇਹਨੇ। ਕੀ ਕਵਾਂ ਮਾਂ ਮੈਂ ਹੁਣ? ਹਾਂ, ਤੁਸੀਂ ਤਾਂ ਕੁਝ ਨਾ ਕਰੋ, ਕੁਝ ਨਾ ਕਹੋ, ਤੁਹਾਨੂੰ ਕੀ ਲੋੜ ਆ? ਹੈ ਤਾਂ ਹੈ ਮੰਮੀ ਕਹਿਣ ਨੂੰ, ਕਹੀ ਜਾਂਦੇ ਨੇ। ਮੇਰੀ ਗੱਲ ਸੁਣ ਲਾ, ਜ਼ਿਆਦਾ ਬਕਵਾਸ ਨਾ ਕਰ। ਮੰਮੀ ਸਹੀ ਕਹਿ ਰਹੀ ਆ, ਕੁਝ ਗਲਤ ਤਾਂ ਮੈਂ ਬੋਲੀ ਨਹੀਂ ਹੈਗੀ। ਦੇਖ ਲਾ, ਹੱਟਦੀ ਜਵਾਨ ਚਲਾਣਾ, ਹੱਟਦੀ ਜਵਾਨ ਚਲਾਣਾ। ਮੈਂ ਤਾਂ ਤੁਹਾਨੂੰ ਪਹਿਲੇ ਹੀ ਕਹਿ ਦਿੱਤਾ, ਮੇਰਾ ਤੁਹਾਡੇ ਨਾਲ ਨਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ। ਅੱਛਾ, ਜੇ ਸਾਡੇ ਘਰ ਚ ਰਹਿ ਕੇ ਸਾਨੂੰ ਨਹੀਂ ਬੁਲਾਉਣਾ, ਸਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਤੇ ਇੱਥੇ ਰਹਿਣ ਦਾ ਵੀ ਤੇਰਾ ਕੋਈ ਹੱਕ ਨਹੀਂ। ਉੱਠ, ਨਿਕਲ ਵਾ ਇੱਥੋਂ, ਨਿਕਲ। ਮਾਂ ਚੁੱਪ। ਪਰ ਤੁਸੀਂ ਮੇਰੀ ਗੱਲ ਸੁਣ ਲਾ, ਇਸ ਘਰ ਵਿੱਚ ਤੇਰੀ ਕੋਈ ਜਗ੍ਹਾ ਨਹੀਂ। ਇਸ ਘਰ ਵਿੱਚ ਜਾਂ ਇਹ ਰਹੂੰਗੀ ਜਾਂ ਮੈਂ। ਜੇ ਅੱਜ ਇਸ ਘਰ ਵਿੱਚੋਂ ਨਾ ਗਈ ਨਾ, ਤਾਂ ਮੇਰਾ ਮਰੀ ਦਾ ਮੂੰਹ ਦੇਖੀ ਤੁਸੀਂ। ਨਿਕਲ ਵਾ। ਮੇਰੀ ਵੀ ਸੁਣ ਲਓ, ਮੈਂ ਜਾਊਂਗੀ ਜ਼ਰੂਰ, ਪਰ ਗੱਲ ਕਰਕੇ ਜਾਊਂਗੀ, ਆਏ ਨਹੀਂ ਜਾਂਦੀ। ਕਿਹੜੀ ਗੱਲ ਕਰਨੀ ਆ ਤੂੰ? ਲੱਗ ਜੂ ਪਤਾ ਤੁਹਾਨੂੰ। ਆ ਦੇਖ ਲੈ, ਦੇਖ ਲੈ, ਤੈਨੂੰ ਮੈਂ ਰੰਡੀ ਜਨਾਨੀ ਨੇ ਪਾਲਿਆ। ਪਿਓ ਤੇਰਾ ਮਰ ਗਿਆ ਸੀ ਉਦੋਂ ਜਦੋਂ ਤੂੰ ਐਡਾ ਸੀ 4-5 ਸਾਲ ਦਾ। ਆ ਨਾਮ ਦਿੱਤਾ ਤੁਸੀਂ ਮੈਨੂੰ। ਮਾਂ ਤੂੰ ਠੰਡੀ ਰਹਿ, ਕੋਈ ਨਾ, ਬੈਠ ਤੇ ਮੈਂ ਪਾਣੀ ਲਿਆਉਣਾ ਤੇਰੇ ਵਾਸਤੇ। ਲਿਆਉਂਦਾ ਪਾਣੀ? ਬੀਬੀ ਬਣਾ ਛੱਡਿਆ ਮੇਰਾ ਵੀ। ਤੈਨੂੰ ਵੀ ਇਸ ਘਰ ਚੋਂ ਨਾ ਮੈਂ ਨਾ ਕੱਢਿਆ, ਮੇਰਾ ਤੂੰ ਦੇਖਿਆ ਨੀ ਹਜੇ ਅਸਲੀ ਰੂਪ। ਤੂੰ ਜਾਣਦੀ ਨੀ ਮੈਂ ਚੀਜ਼ ਕੀ ਆ। ਵੀਰੇ, ਤੁਸੀਂ ਜਲਦੀ ਜਲਦੀ ਨੇ ਇੱਥੇ ਆ ਜਾਓ, ਇਹਨਾਂ ਦੋਵੇਂ ਮਾਂ ਪੁੱਤ ਨੇ ਮੇਰਾ ਜੀਣਾ ਹਰਾਮ ਕੀਤਾ ਪਿਆ। ਪਰ ਭੈਣੇ, ਗੱਲ ਕੀ ਹੋਈ ਆ, ਗੱਲ ਤਾਂ ਦੱਸ ਮੈਨੂੰ। ਵੀਰੇ, ਬਸ ਤੁਸੀਂ ਆ ਜਾਓ, ਤੁਹਾਨੂੰ ਆਪੇ ਪਤਾ ਲੱਗ ਜੂ ਕੀ ਗੱਲ ਹੋਈ ਆ। ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਆਉਣਾ। ਅੱਛਾ, ਹੁਣ ਆਪਣੇ ਭਰਾ ਨੂੰ ਬੁਲਾਏਂਗੀ ਇੱਥੇ, ਜਲੂਸ ਕਢਾਏਂਗੀ ਸਾਡਾ। ਕੋਈ ਨੀ, ਬੁਲਾ ਭਰਾ ਨੂੰ, ਮੈਂ ਵੀ ਦੇਖਦੀ ਆ ਕੀ ਕਰਦਾ ਕਿ ਕੀ ਨਹੀਂ। ਨਾਲੇ ਜਿਹਦੇ ਤੋਂ ਆਪਣਾ ਘਰ ਨਹੀਂ ਵਸਿਆ, ਤੇਰਾ ਘਰ ਕੀ ਵਸਾਊਗਾ? ਮੰਮੀ, ਤੁਸੀਂ ਨਾ ਮੇਰੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਪਤਾ ਹੀ ਆ ਤੁਸੀਂ ਆਪਣੇ ਹੱਥੀ ਖਰਾਬ ਕੀਤਾ ਆਪਣੇ ਪੁੱਤ ਦਾ ਘਰ। ਅੱਛਾ, ਮੈਂ ਖਰਾਬ ਕੀਤਾ ਆਪਣੇ ਪੁੱਤ ਦਾ ਘਰ? ਮੇਰੀ ਗੱਲ ਸੁਣ ਲਾ, ਮੇਰੇ ਨਾਲ ਫਾਲਤੂ ਜਵਾਨ ਨਾ ਲੜਾ, ਨਹੀਂ ਤਾਂ ਤੇਰੀ ਮੈਂ ਕੱਟ ਕੇ ਜਵਾਨ ਰੱਖ ਦੂੰਗੀ। ਹਾਂ ਬਸ ਮੰਮੀ, ਤੁਸੀਂ ਇਹੀ ਕੁਝ ਬੋਲਣਾ, ਤੁਹਾਨੂੰ ਤਾਂ ਦਿਖਦਾ ਹੀ ਨਹੀਂ ਹੈਗਾ ਨਾ ਕਿ ਤੁਹਾਡਾ ਕਸੂਰ ਕੀ ਆ। ਜੇ ਉਹ ਮੇਰੀ ਗੱਲ ਸੁਣ ਵੀ ਲਓ ਤਾਂ ਕੀ ਹੋਜੂ? ਕੋਈ ਨਾ, ਹੁਣ ਮੇਰਾ ਵੀਰ ਆਉਂਦਾ ਹੀ ਆ,
मैं भी आई नहीं जाती, गल करके जाऊंगी। हलन दे तेरे वीरे नू, देख दी मैं भी ओनू की करदा की नहीं। हाँ की होया भैने, दस मैं इन्नी काली च क्यों बुलाया? वीरे बस तुसी मैनू इत्थों लै जाओ, इन्हां मां पुत ने मेरा जीना हराम कीता पिया। पर गल की हुई है, गल तां दस मैनू। गल मैं दस दिनी आ पुत, मैनू मेरे पुत तों दूर करने नू फिरदी है, गल की होनी है? पर मासी गल तां कोई होई हू, इन्नी तां इह कमली है नी वी आपदे घरे कलेश पाऊगी। वीरे प्लीज तुसी मैनू इत्थों लै जाओ। ना भैने आए किवें लै जा, जे किसे गल दा पता लगू फिर ही लैके जाऊंगा तेनू। वीरे गल तां असल च इह आ कि मम्मी सानू दोनों नू कट्ठे देख के जानदी नहीं हैगी। भैने गल खुल के दस की होया। ओ तां मैनू पता ही आ, तुहाडे कोल दिन रात ना अपनी मां दे गुणगान वाले टाइम हुंदा है, मेरे लिए तां हुंदा ही नहीं, मैं तां तुहानू दिखदी ही नहीं हैगी। ओ सिमरा किहो जिहियां गल्लां करदी है, मैं मां नू पुछण गया सी, मां कहिंदी तू कम्म ते जा, मैं आपे दिखा लूंगी, फिर इहदे च किड्डी गल आ। जां तां मैं किहा आ, मैं तुहानू आए नहीं कहिंदी वी अपनी मम्मी दी गल ना मन्निया करो, पर इन्ना क तां हक हैगा तुहानू, इन्नी क तां अकल हैगी आ वी जिथे गलत है उथे तुसीं जवाब दे सको। सिमर मैं तूं मम्मी अगे बोलिया नहीं जांदा। जवाक नूं तां मैं किसे गल्लों तरसा नहीं दिंदी, पर तूं इह गल दिमाग चों कढ दे वी मेरा अनमोल पुत तेरी गुलामी करूगा। तेरी गुलामी तां मैं कदी करने नहीं दिंदी, ओह मेरा पुत है मेरा। जे साडे घर च रह के सानू नहीं बुलाउणा, साडे नाल कोई रिश्ता नहीं रखना, ते इत्थे रहण दा भी तेरा कोई हक नहीं। उठ निकल बाहर इत्थों, निकल। मां चुप। पर तुसी मेरी गल सुन ना, इस घर वच तेरी कोई जगह नहीं, इस घर वच जा इह रहूंगी जां मैं। जे अज इस घर विचों ना गई ना तां मेरा मरी दा मुंह देखी तुम्हें, निकल बाहर। मेरी भी सुन लो, मैं जाऊंगी जरूर पर गल करके जाऊंगी, आए नहीं जांदी। केड़ी गल करनी है तू हुण? वीरे तुसी दसो मैं इस गल च कीदे सहारे लवां? गल तां तेरी ठीक है भैणी, पर मोड़ मासी जी इन्ना कुछ करदा रहा सेवा ना, थोड़ा फर्ज नहीं बनदा सी उहनूं समझाउण दा? मेरी गल सुन ला काका, साडे घर च दखलंदाजी करन दी कोई लोड़ नहीं, ना मेरे पुत नूं किवें बोलदा? मेरा पुत नहीं गलत, थोड़ी धी गलत है। 24 घंटे अपणियां ਉਂਗਲੀਆਂ ਤੇ ਨਚਾਉਂਦੀ ਮੇਰੇ ਪੁੱਤ ਨੂੰ, ਐ ਨਹੀਂ ਨੱਚਦਾ ਮੇਰਾ ਪੁੱਤ। ਨਾਲੇ ਮਾਸੀ ਜੀ ਮੇਰੀ ਭੈਣ ਇਸ ਘਰ 'ਚ ਹੀ ਰਹੂਗੀ, ਜੇ ਬਾਹਰੀ ਕਰਦੀਆਂ ਔਖੀਆਂ ਤਾਂ ਅੱਡ ਹੋ ਜਾ ਤੂੰ। ਅੱਛਾ ਸ਼ਾਬਾਸ਼ ਏ ਪੁੱਤ ਤੇਰੇ, ਭੈਣ ਦੇ ਘਰ ਆ ਕੇ ਹੀ ਭੈਣ ਦਾ ਘਰ ਉਜਾੜਨ ਲੱਗਾ, ਮੈਨੂੰ ਅੱਡ ਕਰਾਉਣਾ, ਉਹ ਵੀ ਮੇਰੇ ਪੁੱਤ ਤੋਂ? ਮੇਰੀ ਗੱਲ ਸੁਣ ਲੈ, ਜੇ ਤੈਨੂੰ ਆਪਣੀ ਭੈਣ ਦਾ ਜ਼ਿਆਦਾ ਹੀ ਦੁੱਖ ਆ ਨਾ, ਤਿੱਤਰ ਹੋਏ ਨੂੰ ਲੈ ਕੇ ਇੱਥੇ ਕੋਈ ਲੋੜ ਨਹੀਂ ਇਸ ਘਰ ਵਿੱਚ ਤੇਰੀ ਭੈਣ ਦੀ। ਦੇਖਦੀ ਆ ਮੈਂ ਕਿੰਨਾ ਕੁ ਟਾਈਮ ਇਹਨੂੰ ਰੋਟੀਆਂ ਦਿੰਦਾ ਤੂੰ, ਆਇਆ ਵੱਡਾ ਮੈਨੂੰ ਅੱਡ ਕਰਾਉਣ ਵਾਲਾ। ਨਾਲੇ ਮਾਸੀ ਜੀ ਮੈਂ ਮੇਰੀ ਭੈਣ ਨੂੰ ਨਾ ਸਾਰੀ ਉਮਰ ਖਵਾ ਸਕਦਾ, ਨਾਲੇ ਰਹੀ ਗੱਲ ਨਾਲ ਲਿਆਂਦੀ, ਹੁਣ ਇਹ ਮੇਰੇ ਨਾਲ ਹੀ ਜਾਊਗੀ, ਕਿਉਂਕਿ ਇਸ ਘਰ 'ਚ ਮੈਨੂੰ ਨਹੀਂ ਲੱਗਦਾ ਵੀ ਮੈਂ ਇਹਨੂੰ ਕਿਸੇ ਦੇ ਭਰੋਸੇ ਛੱਡ ਸਕਦਾ। ਹਾਂ ਵੀਰੇ ਤੁਸੀਂ ਨਾ ਮੈਨੂੰ ਇੱਥੋਂ ਲੈ ਜਾਓ, ਇੱਥੇ ਕੋਈ ਨਹੀਂ ਹੈਗਾ ਮੇਰੀ ਪਰਵਾਹ ਕਰਨ ਵਾਲਾ। ਨਹੀਂ ਇਹੋ ਜਿਹੇ ਕਲੱਛਣੀ ਦੀ ਲੋੜ, ਲੈ ਜਾ ਇਹਨੂੰ ਜਿੱਥੇ ਲੈ ਕੇ ਜਾਣਾ। ਜੇ ਇਹ ਗੱਲ ਆ ਨਾ ਮਾਸੀ, ਇਹਦੇ ਹੋਣ ਵਾਲੇ ਬੱਚੇ ਤੇ ਨਿਗਾਹ ਰੱਖਣ ਦੀ ਲੋੜ ਨਹੀਂ, ਤੇ ਨਾਲੇ ਅੱਜ ਤੋਂ ਆਪਣਾ ਰਿਸ਼ਤਾ ਖਤਮ। ਚੱਲ ਚੱਲੀਏ ਭੈਣੇ। ਜਾਓ ਜੀ, ਸ਼ੁਕਰ ਹੈ ਖੇੜਾ ਛੁੱਟਾ ਤੁਰਦੀ ਬਣੀ, ਭਰਾ ਨੂੰ ਸੱਦ ਲਿਆ। ਚਲ ਕੋਈ ਨੀ, ਮੈਂ ਅਨਮੋਲ ਨੂੰ ਦੱਸ ਦੂੰ ਵੀ ਭਾਈ ਭਾਈ ਆਇਆ ਸੀ, ਲੜ ਘੁਲ ਕੇ ਗਿਆ ਮੇਰੇ ਨਾਲ ਤੇ ਆਪਣੀ ਭੈਣ ਨੂੰ ਲੈ ਗਿਆ, ਫਿਰ ਦੇਖ ਰਹੀ ਹਾਂ ਕਿਵੇਂ ਅਨਮੋਲ ਵੀ ਇਹਦੇ ਨਾਲ ਗੱਲ ਕਰਦਾ ਜਾਂ ਇਹ ਅਨਮੋਲ ਨਾਲ ਗੱਲ ਕਰਦੀ ਹੈ। ਆਹ ਤਾਂ ਮੇਰਾ ਕੰਮ ਬੜਾ ਹੀ ਆਸਾਨ ਕਰਤਾ।